गल मैं उन्होंने यह कहनी चाहना कि तुसी लखे की इंतजार कर रहे थे ओ भरा मेरी गल सुन लो एक लखारी इथों तो अनेक लखे बोल के चले गए ने मैनू लगता कि थोड़ी समझ तो गल सारी बाहर हो चुकी है महाराज भी थोड़े न यही कुछ होया सी ते इथों भी थोड़े न यही कुछ होया लखा इथों बोल के जा चुका जे मैं थोनू एक गल स्टेज तो चैलेंज करके कह रहा जे अगली स्टेज ते तुसी फड़ लिया जे थोड़े तो हिम्मत होई ते मैं थोनू दसना चाहना कि 23 मार्च मंगलवार का दिन दुआबे की धरती ते भगत सिंह दे पिंड सरदार भगत सिंह दे पिंड दे विच खटकल गलां दे विच एक रैली होगी बहुत वड्डी जिहदे विच पूरे पंजाब दे कोने कोने तों संगतां पहुंचणगियां ते उस स्टेज दे उत्ते आ के लखा बोलूगा जे हिंदुई दा फण लिया सी क्योंकि लखा इस जंगल दे विच जिहदे नाल इह जंगल कोई वाल नहीं देख सकता सो मैं बहुता कुछ ना बोला तो मैं एक बारी फिर थोड़ा सारे तो यह गल मैं पूछनी चाहना कि जिन्ना चिर संघर्ष के तिने बिल वापस नहीं हो जाते कि असी संघर्ष को चलता रखेंगे ना पिछे मुड़ेंगे सो साडे इत्थे संयुक्त मोर्चे के सरदार सुरजीत सिंह बैठे ने मैं उन्होंने भी कहूंगा भाई संगतों वाल ध्यान दे लो कल फैसला कर लगे तुम इन भावनावान अपने ख्याल च रख लो असी संयुक्त मोर्चे के नाल खड़े हाँ असी बिल्कुल कोई वक्री स्टेज नहीं लानी कोई आगू नहीं बनना चाहते पर असी यह संघर्ष जितना चाहते हाँ इस वास्ते तुम साडिया भावनावान साडिया समझा जो असी थोनू कह रहे हैं ओनू ध्यान दे विच रख के फैसले करियो नहीं ते मुड़ के इना गल कहो कि यह जिहड़े लोग ने नौजवान ने जां साडे जिन्ने इत्थे भैणां भरा बैठे ने थोड़ी गल नहीं मनदे थोड़ों बागी हो जाणगे गल मैं थोनू इस स्टेज तो मस्तूआ साहब दी स्टेज तो कह रहा इहनू ध्यान च रख लियो फैसले करन लगे असीं वैसे थोड़े नाल आ पर जे फैसले साडियां भावनावां दे नाल होए तां फिर ते मंजूर होणगे ते जे फैसले थोड़े अपने हिसाब नाल होए भी एक बिल माफ करा लिए दो जिहदे विच सौदा करा लिए ते सानू मंजूर नहीं होणगे गल ध्यान च रख लियो हुण फर्ज नूं कुल जथेबंदे नूं नाल लैके चलना पऊगा एक समय दी सच्चाई है हुण तिकर जिहड़ा इत्थे तिकर मोर्चा पहुंचा नौजवानां दा जिन्ना रोल है इहदे विच ओहनू कोई हत्थों परोखा नहीं कर सकदा मैं माण नाल ना ला सकदा लखा सिंह सधाणा दा मेरा गुआंढी है मेरा पिंड दा गुआंढी है पिछले 5-7 सालां तो मैं पहला बाबा हरदीप सिंह जी महाराज इन्हां ने दस्सिया सदियां सरगर्मियां च शामिल है छड्डदे उन्हां नूं पहला अलगे नूं जिद्दे तो यह कानून आया है 6 महीना शामिल हो गया बंदूक गंढ नूं हजारां नहीं 10 हजारां नौजवान और लखे सधाणे की कंपेन नाल इस मोर्चे च शामिल होए है 10 हजारां नौजवान शामिल होए हन ओहदे रोल नूं कौन भुल सकदा ते जे कोई भुलदा फिर ओहदी एंगल दे विच फर्क है ओहदी एंक दे विच फर्क है असीं ओहदे रोल नूं ओहदी देण नूं चंगी तरह समझदे हां ते अखीर तिकर खड़ांगे डटांगे ओहदे नाल दूसरा जिहड़ा नौजवान है दीप सिंह दीप सिद्धू कुछ भी है ओहदा हरमन प्यारा पंजाब दे नौजवानां च है सो इस करके अगली गल जिहड़ी मैं कहना चाहुंदा 26 जनवरी तो बाद 26 जनवरी दे घटनावां करके कुछ जिहड़ा नौजवानां दे विच नाराजगी वाला माहौल बणिया बेगानगी वाला माहौल बणिया इहदे प्रति असीं चिंतित हैं ਇਹ ਦੂਰੀ ਨੂੰ ਘਟਾਉਣ ਦੀ ਖਾਤਰ ਉਹਦੇ ਤੋਂ ਹੀ ਹਿੱਲਾ ਕਰ ਰਹੇ ਹੈ ਸਭ ਤੋਂ ਵੱਡਾ ਹਿੱਲਾ 7 ਮਾਰਚ ਨੂੰ ਦਿੱਲੀ ਕੁੰਡਲੀ ਬਾਰਡਰ ਤੇ
ਸਾਰੇ ਸ਼ਹੀਦਾਂ ਦਾ ਸਾਂਝਾ ਅਰਦਾਸ ਸਮਾਗਮ ਕਰਕੇ ਉਦੋਂ ਬਾਅਦ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨ ਆਗੂਆਂ ਨੂੰ ਨਾਲ ਲੈ ਕੇ ਸਾਰੇ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਨੌਜਵਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਪੰਥਕ ਜਥੇਬੰਦੀਆਂ ਨੂੰ ਨਾਲ ਲੈ ਕੇ ਹੋਰ ਜਿਹੜਾ ਬਾਬੇ ਲੰਗਰ ਲਾਉਣ ਵਾਲਾ ਬਾਬੇ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਨਿਹੰਗ ਜਥੇਬੰਦੀਆਂ ਨੂੰ ਨਾਲ ਲੈ ਕੇ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਐਲਾਨ ਕੀਤਾ ਸਾਂਝੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਜਿਹੜੀ ਇਹ ਦੂਰੀ ਹੈ ਇਹ ਘਟਾਈ ਜਾਊਗੀ ਤੇ ਦੂਰੀ ਘਟਾਉਣ ਦਾ ਇੱਕ ਸਾਧਨ ਹੈ ਵੀ ਸਾਰੀਆਂ ਜਥੇਬੰਦੀਆਂ ਇੱਕ ਦੂਜੇ ਦੀਆਂ ਸਟੇਜਾਂ ਤੇ ਜਾਣ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚਾ ਚ ਸ਼ਾਮਲ ਜਥੇਬੰਦੀਆਂ ਵੀ ਕੱਲੀਆਂ ਕਿਸਾਨ ਜਥੇਬੰਦੀਆਂ ਦੀਆਂ ਸਟੇਜਾਂ ਤੇ ਨਹੀਂ ਸਭ ਦੀਆਂ ਸਟੇਜਾਂ ਤੇ ਜਾਣ ਉਸੇ ਭਾਵਨਾ ਤਹਿਤ ਮੈਂ ਅੱਜ ਤੁਹਾਡਾ ਸੱਦਾ ਕਬੂਲ ਕਰਕੇ ਆਇਆ ਤੇ ਅਗਲੀ ਗੱਲ ਅਸੀਂ ਉੱਥੇ ਦਿੱਲੀ ਦੇ ਵਿੱਚ ਵੀ ਜ਼ੋਰ ਲਾ ਰਹੇ ਹਾਂ ਦਿੱਲੀ ਕੁੰਡਲੀ ਬਾਰਡਰ ਤੇ ਟਿੱਕਰੀ ਬਾਰਡਰ ਤੇ ਤਿੰਨ ਸਟੇਜਾਂ ਚੱਲ ਰਹੀਆਂ ਨੇ ਤੋਂ ਪਹਿਲਾਂ ਵੱਖ ਵੱਖ ਇੱਕ ਸੰਯੁਕਤ ਕਿਸਾਨ ਮੋਰਚਾ ਦੀ ਸਟੇਜ ਇੱਕ ਸਰਬਨ ਸਿੰਘ ਪੰਧੇਰ ਦੀ ਅਗਵਾਈ ਵਾਲੀ ਜਿਹੜੀ ਕਿਸਾਨ ਜਥੇਬੰਦੀ ਹੈ ਉਹਦੀ ਸਟੇਜ ਇੱਕ ਜਗਿੰਦਰ ਸਿੰਘ ਦੀ ਅਗਵਾਈ ਵਾਲੀ ਗਲਾਹ ਵਾਲੀ ਦੀ ਜਿਹੜੀ ਕਿਸਾਨ ਜਥੇਬੰਦੀ ਹੈ ਉਹਦੀ ਸਟੇਜ ਤਿੰਨ ਸਟੇਜਾਂ ਨੇ ਤਿੰਨ ਸਟੇਜਾਂ ਤੇ ਸਾਰੇ ਆਗੂ ਇੱਕ ਦੂਜੇ ਦੇ ਨਹੀਂ ਜਾਂਦੇ ਜਿਹੜੇ ਗਲਾਹਾਂ ਤੇ ਜਾਂਦੇ ਨੇ ਉਹ ਪੰਧੇਰ ਤੇ ਨਹੀਂ ਜਾਂਦੇ ਜਿਹੜੇ ਪੰਧੇਰ ਤੇ ਜਾਂਦੇ ਉਹ ਸੰਯੁਕਤ ਮੋਰਚੇ ਵਾਲੀ ਤੇ ਨਹੀਂ ਆ ਸਕਦੇ ਸੋ ਸਾਡਾ ਜੱਦ ਨੇ ਪੰਜਾਬ ਦੀਆਂ ਸਟੇਜਾਂ ਨੇ ਦਿੱਲੀ ਵਾਲੀਆਂ ਸਟੇਜਾਂ ਤੇ ਵੀ ਭਾਵੇਂ ਤਿੰਨੇ ਰਹਿਣ ਪਰ ਤਿੰਨਾਂ ਤੇ ਸਾਰੇ ਆਗੂ ਜਾਂ ਕਿਸੇ ਦੀ ਵੀ ਸਟੇਜ ਤੇ ਜਾਣ ਤੇ ਕੋਈ ਪਾਬੰਦੀ ਨਾ ਹੋਵੇ ਇਹ ਸਾਡੇ ਜੱਦ ਨੇ ਆਖਰੀ ਗੱਲ ਮੈਂ ਜਿਹੜੀ ਕਹਿ ਕੇ ਆਪਣਾ ਥਾਂ ਲਊਗਾ ਇਹ ਜਿਹੜਾ ਸਾਰੇ ਭਾਈਚਾਰੇ ਨੂੰ ਜੋੜਨਾ ਨੌਜਵਾਨਾਂ ਨੂੰ ਜੋੜਨਾ ਸਾਰੇ ਵਰਗਾਂ ਨੂੰ ਜੋੜਨਾ ਜਿਹੜੇ ਕਾਨੂੰਨਾਂ ਤੋਂ ਪੀੜਤ ਹੈ ਇਹਦੂ ਬਿਨਾਂ ਮੋਦੀ ਨੂੰ ਹਰਾਇਆ ਨਹੀਂ ਜਾ ਸਕਦਾ ਤੇ ਲਾਸਟ ਦੇ ਵਿੱਚ ਜਿਹੜੀ ਬਾਬਾ ਹਰਦੀਪ ਸਿੰਘ ਮਹਾਰਾਜ ਜੀ ਵਾਲਿਆਂ ਨੇ ਸਾਨੂੰ ਚੇਤਾਵਨੀ ਦੇ ਤੌਰ ਤੇ ਨੋਟ ਕਰਾਈ ਹੈ ਬਈ ਇਹ ਸਟੈਂਡ ਕੀ ਹੋਊਗਾ ਕੀ ਸਮਝੌਤਾ ਹੋਊਗਾ ਜਾਂ ਨਾ ਹੋਊ ਕਿਹੜੀਆਂ ਗੱਲਾਂ ਤੇ ਹੋਊ ਉਹ ਭਰਾਵੋ ਜਦੋਂ ਅਸੀਂ ਕਹਿ ਚੁੱਕੇ ਹਾਂ ਕਾਨੂੰਨ ਕਿਸਾਨਾਂ ਦੀ ਮੌਤ ਦੇ ਫਰੰਟ ਹੈ ਫੈਡਰਲ ਢਾਂਚੇ ਦੀ ਮੌਤ ਦੇ ਫਰੰਟ ਹੈ ਤੇ ਫਿਰ ਜਿਹੜਾ ਕੋਈ ਮੌਤ ਦੇ ਫਰੰਟਾਂ ਨੂੰ ਕਾਇਮ ਰੱਖ ਕੇ ਬੜੂਗਾ ਉਹ ਆਪਦੇ ਮੌਤ ਦੇ ਫਰੰਟ ਤਿਆਰ ਕਰੂਗਾ ਅਫਵਾਹਾਂ ਉੱਡ ਗਈਆਂ ਨੇ ਬਈ ਕੁਛ ਜਥੇਬੰਦੀਆਂ ਇਹ ਸਟੈਂਡ ਛੱਡ ਕੇ ਤਿੰਨੇ ਕਾਨੂੰਨਾਂ ਨੂੰ ਰੱਦ ਕਰਾਉਣ ਵਾਲਾ ਸਟੈਂਡ ਛੱਡ ਕੇ ਸਰਕਾਰ ਦੀਆਂ ਸ਼ਰਤਾਂ ਤੇ ਸਮਝੌਤਾ ਕਰਨਾ ਚਾਹੁੰਦੇ ਹੈ ਮੈਂ ਸਾਨੂੰ ਯਕੀਨ ਦਿਵਾਉਣਾ ਕੁਛ ਹੋਣ ਨਾ ਹੋਣ ਕਿੰਨੀਆਂ ਹੋਣ ਮੈਂ ਹੁਣ ਇਹਨੂੰ ਛੱਡ ਦਿਓ ਅਸੀਂ ਜਿਹੜੇ ਵਿੱਚ ਬੈਠੇ ਹਾਂ ਸੰਯੁਕਤ ਕਿਸਾਨ ਮੋਰਚੇ 40 ਜਿਹੜਾ ਡੈਲੀਗੇਸ਼ਨ ਆ 40 ਆਗੂਆਂ ਦਾ ਜਿਹੜੇ ਕੇਂਦਰੀ ਮੰਤਰੀਆਂ ਨਾਲ ਗੱਲਬਾਤ ਕਰਦੇ ਹੈ ਉਹਨਾਂ ਚਾਲੀਆਂ ਚੋਂ ਇੱਕ ਐਮ ਹੈ ਤੇ ਮੈਂ ਐਲਾਨ ਕਰਦਾ ਬਈ ਭਾਵੇਂ 39 ਭੱਜ ਜਾਣ ਪਰ ਅਸੀਂ ਪੂਰੇ ਡਟਾਂਗੇ ਉਹਨਾਂ ਚਿਰ ਨਹੀਂ ਉੱਠਾਂਗੇ ਜਿੰਨਾ ਚਿਰ ਤੱਕ ਤੁਹਾਡਾ ਕਾਨੂੰਨ ਰੱਦ ਨਹੀਂ ਹੁੰਦਾ ਤੇ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਨਹੀਂ ਹੁੰਦੀ ਹਾਂ ਇੱਕ ਹਾਲਤ ਦੇ ਵਿੱਚ ਸਰਕਾਰ ਸਾਨੂੰ ਕੁੱਟ ਕੇ ਸਾਡੀਆਂ ਲੱਤਾਂ ਬਾਹਾਂ ਤੋੜ ਕੇ ਸਾਨੂੰ ਜੇਲ੍ਹ ਚ ਬੰਦ ਕਰਕੇ ਤਾਂ ਵੀ ਸਕਦੇ ਉਹ ਮੋਟਰ ਛੜਾ ਲੈ ਇਹ ਤੋਂ ਬਿਨਾਂ ਛੜਾ ਨਹੀਂ ਸਕਦੀ ਤੇ ਗਾਹਾਂ ਦੀ ਗੱਲ ਜਿਹੜਾ ਤੁਸੀਂ ਕਹਿੰਦੇ ਪਾਰਲੀਮੈਂਟ ਘੇਰਨ ਵਾਲੀ ਗੱਲ ਕੇ ਐਮ ਪੀ ਘੇਰਨ ਵਾਲੀ ਗੱਲ ਅਸੀਂ ਹੁਣ ਵੀ ਆ ਜਿਹੜੀ ਮੀਟਿੰਗ ਹੋਈ ਆ ਪਿੱਛੇ ਜ਼ੋਰ ਦਿੱਤਾ ਬਹੁਤ 10 ਤਰੀਕ ਨੂੰ ਤੁਸੀਂ ਕਾਰਵਾਈ ਕੱਢ ਕੇ ਵੇਖ ਲਿਓ ਬਈ ਹੁਣ ਸਮਾਂ ਹੈਗਾ ਸੈਸ਼ਨ ਚੱਲਦਾ ਪਾਰਲੀਮੈਂਟ ਘੇਰਨ ਦਾ ਜਾਂ ਫਿਰ ਕੇ ਐਮ ਪੀ ਆ ਜਿਹੜੀ ਬਾਈਪਾਸ ਹੈ ਜਿਹਦੋਂ ਸਾਰੀ ਫੈਕਟਰੀਆਂ ਨੂੰ ਜਿਹੜੀ ਸਪਲਾਈ ਜਾਂਦੀ ਹੈ ਉਹਨੂੰ ਪੱਕੇ ਤੌਰ ਤੇ ਘੇਰਨ ਦਾ ਇਹੀ ਦੋ ਢੁਕਵੇਂ ਐਕਸ਼ਨ ਹੈ ਠੀਕ ਹੈ ਅਸੀਂ ਜ਼ੋਰ ਲਾਇਆ ਘੱਟ ਗਿਣਤੀ ਚ ਰਹਿ ਗਏ ਨਹੀਂ ਪਾਸ ਕਰਾ ਸਕੇ ਪਰ ਅਸੀਂ ਆਉਣ ਵਾਲੇ ਸਮਾਂ ਚ ਡਟਾਂਗੇ ਤੇ ਜੇ ਸਾਰੀ ਭਾਈਚਾਰੇ ਦਾ ਸਹਿਯੋਗ ਰਿਹਾ ਨੌਜਵਾਨਾਂ ਦਾ ਸਹਿਯੋਗ ਰਿਹਾ ਤਾਂ ਇਹਨਾਂ ਐਕਸ਼ਨਾਂ ਤੇ
ਤੇ ਜਿਹੜੀ ਮੋਦੀ ਦੀ ਸੰਗੀ ਹੈ ਉਹ ਫੇਰ ਹੀ ਮਾਰੀ ਜਾ ਸਕੂਗੀ ਜੇ ਅਸੀਂ ਮੋਦੀ ਦੀ ਸੰਗੀ ਮੜਾਉਣੀ ਤੇ ਇਹ ਸਮਝ ਲਓ ਵੀ ਜਿਹੜਾ ਦਿੱਲੀ ਦਾ ਤਖਤ ਨਾਲ ਸਾਡੀ ਲੜਾਈ ਹੈ ਉਹਦੇ ਵਾਸਤੇ ਰਾਹ ਪੱਧਰਾ ਹੋ ਜਾਊ ਰਾਹ ਸੌਖਾ ਹੋ ਜਾਊਗਾ ਇਹਨਾਂ ਭਾਵਨਾ ਦੇ ਨਾਲ ਹੀ ਮੈਂ ਆਪਣੀ ਗੱਲ ਸਮਾਪਤ ਕਰਦਾ ਸਾਰੇ ਵੀਰਾਂ ਦਾ ਭੈਣਾਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।